हेलो दोस्तों, नमस्कार। आप सत श्रीकाल किवें जी तुसी सारे भाई? सत श्रीकाल। सत श्री अकाल। अज तुसी मेरे नाल भी काले भाई बैठे हो। अच्छा, अज दा मुद्दा है जीएसटी। नहीं, जीएसटी नहीं वध रही, जीएसटी दी कलेक्शन वध रही है। आपा भाजी नाल अज यही मुद्दे ते गल करांगे वी भाजी। जिहड़े हिसाब नाल सोशल मीडिया ते पोस्टां आ रही हैं, बहुत ज्यादा ही आ रही हैं वी, जिहड़ी नवीं बनी सरकार है उहने जीएसटी दी जिहड़ी कलेक्शन है उह बहुत वधाती। मतलब इस तरह दिखाया जा रहा है भी जी हुण वाली सरकार है इन्नी कु कलैक्शन वधाती है ने भी जिहड़ा पंजाब दा जिहड़ा कर्जा हैगा उह आउण वाले साल दे अंदर अंदर सारा इन्हां ने ला ही देणा। इहदे च किन्नी कु सच्चाई है ते किन्ना कु जिहड़ा हैगा भी जाण के दिखाया जा रहा है? देखो, कलेक्शन वधिया। हाँ जी, वधिया। ठीक है। की वो सरकार दी नीतियां नाल वधिया, इत्थे डाउट है। अच्छा, यानी जिहड़े तरीके नाल दिखाया जा रहा है उस तरीके नाल नहीं है। बिल्कुल। हुण मैं तुहानूं दस्सदा, इह ना इह मैं भी वो पोस्टां देखी, हर महीने वो पोस्ट ही पा दिंदे ने, हाँ क्योंकि हर महीने बाद पता लगदा किन्नी कलेक्शन हुई। हुण दिक्कत की है कि सरकार खुद तां आ के उंदी कोई क्लैरिफिकेशन दिंदी नहीं, ना ही कोई, ठीक है। ना ही उंदा कोई कहिंदे कि कोई प्रेस कॉन्फ्रेंस करदी है या कुछ करदी है। उस हिसाब नाल कुछ नहीं करदी। ठीक है। क्यों? क्योंकि प्रेस कॉन्फ्रेंस करनगे तां कोई मेरे वर्गा या कोई कोई रिपोर्टर जिहड़े हैगे ने, अपने जिहड़े जर्नलिस्ट ने, या कोई ना कोई सवाल पूछ लेगा। बिल्कुल। ठीक है। हुण इहदे च की है, इह चीज़ नूं पहलां समझना पऊ। अच्छा, इहदे च इक चीज़ देखण वाली है कि जिहड़ी कलैक्शन वध रही है, नो डाउट कलैक्शन वधी है, ठीक है। लेकिन की उह सरकार दी नीतियां नाल वधी है या जिहड़ी कलैक्शन वधी है, ठीक है, उह ऑटोमैटिकली वधी है। अच्छा, इहदे च वी फर्क है वी आपे ही वध गई सरकार हाँ बनण जी, तों बाद जां सरकार दीयां नीतियां करके वधी है? बिल्कुल। जिहड़ी इह कलैक्शन वधी है जी, कल्ली पंजाब दी नहीं वधी, सारियां स्टेट्स दियां वधियां ने। सेंटर गवर्नमेंट दी सारियां स्टेट्स दियां ज्यादातर वध रहियां ने। ठीक है। ओ क्यों वध रहियां ने? ओदा कारण ये है कि थोनू पता, अजकल महंगाई बहुत ज्यादा वध गई है। हाँ जी, ठीक है, महंगाई वध गई, सारा कुछ वध गया। जे महंगाई वध गई, हर एक चीज की कॉस्ट वध गई। ठीक हुण एग्जाम्पल ले लो, मान लो एक पैकेट रिफाइंड ऑयल दा, ठीक है, घ्यो दा, जिहड़ा रिफाइंड हुंदा, ओ एक टाइम ते सीगा 100 रुपए। है। ओदे ते जे मान लो कि, या कोई होर भी चीज ले लो, कोई भी एक चीज ले लो, कोई नॉर्मली फोन ले 100 लो, रुपए कोई, की चीज है हाँ, जी, एक कोई भी एक नॉर्मली 100 रुपए की चीज है, ओदे उत्ते 28% टैक्स सीगा, 2.5% टैक्स। ठीक है। जीएसटी हाँ सीगा। जी, 100 रुपए उत्ते जीएसटी लग गया, 28% हाँ जी, ढाई कितना हो गया? 128 हो गया। 128 रुपये, 128 रुपये तो हो गया। हाँ जी, ठीक है, 28 रुपये जीएसटी हो गया। आज ठीक दी रेट दे विच अगर वो चीज 150 रुपए दी होगी, है जी। ठीक है, उस दे उत्ते टैक्स कितना हो गया? उधर तो अद्ध होर वाल गया, 12-14 रुपए होर वाल गया, कितना हो गया जी? यानी 42 रुपए हो गया। 42 रुपये। हुण वो जिहड़ा 42 रुपये हो गया, वो 42 रुपये तो वध गया, मतलब जे महंगाई वधूगी तो टैक्स वध गया, यानी टैक्स तो 150 आपे वाली वध गया, चीज 192 दी होगी। टैक्स आपे ही वध गया। नहीं, हाँ देखो, टैक्स वध गया, इस सरकार ने कुछ नहीं किया। ठीक है, उन्होंने तो कल महंगाई बताई है। हाँ, सो एदे विच अगर एक चीज देखी जावे, तां अगर आपां सरकारां दी गल्लां करिए, चाहे वो स्टेट गवर्नमेंट है या चाहे वो सेंटर गवर्नमेंट है, ये उन्हां दी अचीवमेंट नहीं जी, ये उन्हां दी त्रासदी है, ये तो लोगों के उत्ते भार, जिवें कहिंदे ने बाकी जो बचा था वो महंगाई मार गई, बस। वो हाँ, तो ये बाजी कोई किसी सरकारा ने या किसी स्टेट गवर्नमेंट या किसी सेंटर गवर्नमेंट ने नहीं मारी। ये जो बल्कि बेशर्मी है ना जिन्हें इधर, चाहे महंगाई बताई है। हाँ, ये बाजी तो महंगाई मार गई। इतने अचीवमेंट महंगाई दी है, इतने अचीवमेंट स्टेट गवर्नमेंट या किसी भी गवर्नमेंट दी नहीं है। उल्टा ये अगर आप एक चीज ना कही जाए, अगर पंजाबी देसी भाषा से कही जाए कि नलैकी है कि इन्ना तो महंगाई नहीं घटी, महंगाई कंट्रोल नहीं हुई। अच्छा, दिखाया इन्होंने इस तरीके ना जा रहा है भी असी जिहड़ी जीएसटी की कलेक्शन वधाती, मतलब लोगों का ध्यान भटकाया जा रहा है। बिल्कुल। हुण इहदे विच ना की है जी, मैं यह नहीं कहता कि मैं बिल्कुल उन्हां तो यह चीज नहीं चकना चाहता कि जी उन्होंने कुछ नहीं किया। हो सकता है कि कोई इह जिहियां नीतियां या कोई इह जिहियां चीजां लैके आए हों जिहदे नाल कारोबार वधिया हो, थोड़ा बहुत अगर कारोबार वधिया होगा तो ऑब्वियसली टैक्स कलैक्शन वधूगी। ठीक लेकिन है। जिहड़ा ज्यादातर हिस्सा जो मैनू लग रहा है, जो अज अपने सामने है, क्योंकि महंगाई वधी है, हाँ जी, हाँ जी, जो अपने सामने है, वो ज्यादातर जिहड़ा हिस्सा है, और ठीक है, वह महंगाई दा, क्योंकि कल्ली पंजाब गवर्नमेंट दे जीएसटी नहीं वधिया, कलेक्शन महंगाई वधी, भी सारे ऑल ओवर इंडिया की ऑल वही ओवर है, इंडिया, ऑल ओवर वर्ल्ड वधी है। ऑल ठीक है, और ओवर। ऑल ओवर इंडिया दे विच हरेक स्टेट दा जीएसटी कलेक्शन वधिया, ठीक और है। क्योंकि हरेक स्टेट दा वधिया, इहदा मतलब ओवरऑल स्प्रेड सारा है। ओवरऑल स्प्रेड किस चीज दा आया? महंगाई दा, महंगाई। और ओवरऑल स्प्रेड करके सारा दा वधिया। अगर पंजाब गवर्नमेंट दी कुछ परसेंटेज ज्यादा वधी है बाकी स्टेट्स नालों, एवरेज नालों, अगर ठीक बाकी है। स्टेट नाल कुछ परसेंट ज्यादा वधी है, तां हो सकता है कि थोड़ी बहुत नीतियां ने काम किया हो। जिवें इन्हां ने मतलब एक शराब की नीति बना ली जां कोई होर आपदी जिहड़ियां ने नीतियां घड़ियां उस हिसाब नाल जिहड़ा जीएसटी बिल्कुल। उन्हां दा इकट्ठा। हुण शराब दे विच, हुण जिहड़ी आबकारी नीति है, जिहड़ी शराब दी, दारू दी जिहड़ी नीति है, ओहदे विच क्या जांदा है? देखो, अटकलां लगाईयां जा रहियां, इह तां जदों
ਬਜਟ ਆਊਗਾ ਜਾਂ ਜਦੋਂ ਫਾਈਨੈਂਸ਼ੀਅਲ ਇਹ ਉਦੋਂ ਦੱਸਣਗੇ ਪਤਾ ਲੱਗੂ, ਉਦੋਂ ਪਤਾ ਲੱਗੂਗਾ। ਲੇਕਿਨ ਉਹਦੇ ਵਿੱਚ ਇੱਕ ਚੀਜ਼ ਜੋ ਹਲੇ ਤੱਕ ਜੋ ਸਾਹਮਣੇ ਆ ਰਹੀ ਹੈ। ਆਂਕਲਨ ਹੋ ਰਿਹਾ ਜਾਂ ਜਿਹੜੇ ਐਕਸਪਰਟ ਜਿਹੜੀ ਗੱਲ ਕਰ ਰਹੇ ਨੇ ਉਹ ਇਹ ਹੈ ਕਿ ਜੀ ਜਿਹੜੀ ਸਮਗਲ ਹੋ ਕੇ ਦਾਰੂ ਆ ਰਹੀ ਸੀ ਬਾਕੀ ਸਟੇਟ ਤੋਂ, ਹਰਿਆਣੇ ਤੋਂ ਜਾਂ ਚੰਡੀਗੜ੍ਹ ਤੋਂ, ਇਹ ਜਿਹੜੀ ਸਮਗਲ ਹੋ ਅੱਛਾ ਕੇ ਅੱਛਾ ਦਾਰੂ ਆ ਰਹੀ ਅੱਛਾ ਸੀ, ਉਹ ਇਹਨਾਂ ਨੇ ਜਿਹੜੇ ਥੋੜੇ ਬਹੁਤ ਰੇਟ ਸਲੈਸ਼ ਕੀਤੇ ਨੇ, ਘਟਾਏ ਨੇ, ਉਹ ਜਿਹੜੇ ਰੇਟ ਘਟਾਏ ਨੇ ਉਹਨਾਂ ਕਰਕੇ ਥੋੜਾ ਉਹ ਸਮਗਲਿੰਗ ਖਤਮ ਹੋਈ ਹੈ। ਠੀਕ ਹੈ, ਦੂਜੇ ਸਟੇਟ ਤੋਂ ਆਉਣੀ ਬੰਦ ਹੋ ਗਈ। ਹਾਂ, ਕਿਉਂਕਿ ਉਹ ਦੂਜੀਆਂ ਸਟੇਟ ਤੋਂ ਆਉਣੀਆਂ ਬੰਦ ਹੋ ਗਈਆਂ, ਪੰਜਾਬ ਦੇ ਵਿੱਚ ਹੋ ਰਿਹਾ ਉਹ, ਕਿਉਂਕਿ ਪੰਜਾਬ ਦੀ ਪ੍ਰੋਡਕਸ਼ਨ ਵਧੀ, ਪ੍ਰੋਡਕਸ਼ਨ ਤਾਂ ਪੰਜਾਬ ਦੀ ਹੋ ਗਈ ਨਾ ਜੀ, ਪ੍ਰੋਡਕਸ਼ਨ ਹੋ ਗਈ ਜਾਂ ਪੰਜਾਬ ਦੀ ਸੇਲ ਵਧੀ, ਠੀਕ ਹੈ, ਉਹਦਾ ਜਿਹੜਾ ਟੈਕਸ ਹੈ ਉਹ ਗਵਰਨਮੈਂਟ ਨੂੰ ਆਊਗਾ, ਪੰਜਾਬ ਗਵਰਨਮੈਂਟ। ਉਸ ਰੌਲਾ ਆਈ ਸੀ ਨਾ ਵੀ ਦੂਜੀਆਂ ਸਟੇਟਾਂ ਵਾਲੇ ਸਸਤੀ ਸ਼ਰਾਬ ਲਿਆ ਕੇ ਇੱਥੇ, ਇਹ ਕਹਿੰਦੇ ਅਸੀਂ ਤੁਹਾਨੂੰ ਆਪ ਹੀ ਸਸਤੀ ਕਰ ਦਿੰਦੇ ਹਾਂ, ਹਾਂ, ਦੂਜਿਆਂ ਦੀ ਉਹ ਕੰਪਨੀ ਨੇ। ਕਲੈਕਸ਼ਨ ਵਧੀਆ ਹੋਊਗਾ, ਉਸ 'ਚ ਕੋਈ ਦੋ ਰਾਏ ਨਹੀਂ, ਲੇਕਿਨ ਉਹ ਬਹੁਤ ਘੱਟ ਹੋਊਗੀ, ਕੋਈ ਇੰਨਾ ਜ਼ਿਆਦਾ ਮਾਤਰਾ ਨਹੀਂ ਹੋਊਗੀ ਜਿਸ ਹਿਸਾਬ ਨਾਲ ਇਹ ਹਰ ਮਹੀਨੇ ਪੋਸਟ ਪਾ ਕੇ ਦਿਖਾ ਰਹੇ ਨੇ, ਔਰ ਲੋਕ ਕਹਿ ਰਹੇ ਨੇ ਬਹੁਤ ਜ਼ਿਆਦਾ ਵਧ ਗਿਆ। ਇਹ ਆਪਾਂ ਸਾਰਿਆਂ ਨੂੰ ਦੇਖਣਾ ਪਊਗਾ ਜੀ। ਦੇਖੋ, ਅਗਰ ਉਹ ਸਰਕਾਰ ਅਗਰ ਅੱਛਾ ਕੰਮ ਕਰ ਰਹੀ ਹੈ ਤਾਂ ਉਹਨੂੰ ਸਪੋਰਟ ਕਰੋ, ਗੱਲਾਂ ਉਹਦੀਆਂ ਉਹਦੇ ਨਾਲ ਖੜੋ, ਉਹਨੂੰ ਐਪਰੀਸ਼ੀਏਟ ਕਰੋ। ਫੋਰ ਐਗਜ਼ਾਮਪਲ ਕਿ ਆਪ ਕਰ ਹੀ ਲਿੱਤੀ, ਅਗਰ ਉਹਦੇ ਚੋਂ ਫਾਇਦਾ ਹੋਇਆ ਤਾਂ ਬਹੁਤ ਵਧੀਆ ਗੱਲ ਹੈ, ਸਮਗਲਿੰਗ ਰੋਕੇਗੀ ਬਹੁਤ ਵਧੀਆ ਗੱਲ ਹੈ, ਸਰਕਾਰ ਨੂੰ ਫਾਇਦਾ ਹੋਊਗਾ। ਬਿਲਕੁਲ, ਅਗਰ ਹੋਰ ਇਹੋ ਜਿਹੇ ਕੰਮ ਅਗਰ ਸਰਕਾਰ ਕਰਦੀ ਹੈ ਤਾਂ ਉਹਦੇ ਨਾਲ ਸਰਕਾਰ ਨੂੰ ਫਾਇਦਾ ਹੋਊਗਾ, ਉਹ ਉਸ ਚੀਜ਼ ਨੂੰ ਆਪਾਂ ਨੂੰ ਅਪਰੀਸ਼ੀਏਟ ਕਰਨਾ ਚਾਹੀਦਾ। ਲੇਕਿਨ ਅਗਰ ਅੰਧ ਵਿਸ਼ਵਾਸ ਦੇ ਵਿੱਚ ਜਾਂ ਇਕੱਲੀ ਪੋਸਟ ਦੇ ਕੇ ਆਪਾਂ ਹਾਂ ਕਰ ਦਈਏ ਕਿ ਜੀ ਹਾਂਜੀ ਇੰਨਾ ਹੋ ਗਿਆ ਤੇ ਉਹ ਸਾਰਾ ਹੀ ਸਰਕਾਰ ਦੀ ਨੀਤੀਆਂ ਕਰਕੇ ਹੋਇਆ, ਉਹ ਇਹੋ ਜਿਹਾ ਕੁਛ ਨਹੀਂ ਹੈ। ਅੱਛਾ, ਠੀਕ ਹੈ, ਪਹਿਲੀ ਚੀਜ਼। ਹੁਣ ਇਹਦੇ ਵਿੱਚ ਹੁਣ ਮੈਂ ਇੱਕ ਹੋਰ ਗੱਲ ਕਰਨਾ ਤੁਹਾਡੇ ਨਾਲ। ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ 2-4-5 ਦਿਨਾਂ ਦੇ BMW ਵਾਲੇ ਰੌਲੇ ਦੇ ਵਿੱਚ, ਫਿਰ ਉਸ ਤੋਂ ਬਾਅਦ ਕੱਲ ਇੱਕ ਸਾਈਕਲ ਬਣਾਉਣ ਵਾਲੀ ਕੰਪਨੀ ਹੈ, ਉਹਨਾਂ ਨਾਲ ਉਹਨਾਂ ਨੇ ਗੱਲ ਕੀਤੀ, ਡਿਪਲੋਮੈਟਸ ਵੀ ਦੁਖੀ ਨੇ, ਬੜਾ ਰੌਲਾ ਪਿਆ ਉਸ ਚੀਜ਼ ਦਾ, ਉਸ ਚੀਜ਼ ਕਰਕੇ ਲੋਕਾਂ ਨੇ ਭਗਵੰਤ ਮਾਨ ਨੂੰ ਥੋੜਾ ਜਿਹਾ ਬੈਕਫੁੱਟ ਤੇ ਲਿਆ, ਅੱਛਾ, ਥੋੜਾ ਜਿਹਾ ਦੁਨੀਆ ਦੇ ਹਿਸਾਬ ਨਾਲ। ਮੈਨੂੰ ਨਹੀਂ ਪਤਾ ਕਿ ਭਗਵੰਤ ਮਾਨ ਸਾਹਿਬ ਆਪ ਬੈਕਫੁੱਟ ਤੇ ਆਏ ਕਿ ਨਹੀਂ ਆਏ, ਕਿ ਉਹੀ ਉਸੇ ਤਰ੍ਹਾਂ ਕੰਮ ਕਰ ਰਹੇ ਨੇ, ਲੇਕਿਨ ਥੋੜਾ ਜਿਹਾ ਬੈਕਫੁੱਟ ਤੇ ਲਿਆ, ਕਿਉਂਕਿ ਪਬਲਿਕ ਪਰਸੈਪਸ਼ਨ ਬਣਾਉਣੀ ਹੁੰਦੀ ਹੈ ਹਰ ਕਿਸੇ ਨੇ। ਆਪਾਂ ਨੂੰ ਜਦੋਂ ਉਹ ਕੋਈ ਗਲਤ ਕੰਮ ਕਰਨ, ਠੀਕ ਹੈ, ਆਪਾਂ ਨੂੰ ਆਵਾਜ਼ ਚੱਕਣੀ ਚਾਹੀਦੀ ਹੈ ਸਾਰਿਆਂ ਨੂੰ। ਲੇਕਿਨ ਅਗਰ ਕੋਈ ਬੰਦਾ ਐਫਰਟ ਕਰ ਰਿਹਾ, ਉਹ ਅੱਛੇ ਤਰੀਕੇ ਨਾਲ ਐਫਰਟ ਕਰ ਰਿਹਾ, ਔਰ ਆਪਾਂ ਸਾਰਿਆਂ ਨੂੰ ਉਸ ਚੀਜ਼ ਦਾ ਫਾਇਦਾ ਹੋਣਾ, ਤਾਂ ਉਸ ਚੀਜ਼ ਨੂੰ ਅਪਰੀਸ਼ੀਏਟ ਕਰਨਾ ਚਾਹੀਦਾ, ਉਹਨੂੰ ਕਹਿਣਾ ਚਾਹੀਦਾ ਕਿ ਠੀਕ ਹੈ, ਇੱਕ ਗਲਤੀ ਹੋ ਗਈ ਹਲਕੀ ਜੀ, ਥੋੜੀ ਜੀ, ਕਿ ਚਲੋ BMW ਵਾਲੇ ਮਾਮਲੇ 'ਚ ਜਿਵੇਂ ਹਲਕੀ ਜੀ ਗਲਤੀ ਹੋ ਗਈ, ਉਹਨਾਂ ਨੇ ਪਹਿਲਾਂ ਕਹਿਤਾ ਇਹ ਉਹ ਕਿ ਤੁਸੀਂ ਪਹਿਲਾਂ ਨਹੀਂ ਕਹਿਣਾ ਸੀਗਾ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਉਹਨਾਂ ਨੂੰ ਭੰਨਣ ਲੱਗ ਜਾਈਏ, ਕਿਉਂਕਿ ਅਗਰ ਕੋਈ ਵੀ ਅਗਰ ਕਿਸੇ ਵੀ ਤਰ੍ਹਾਂ ਦਾ ਕੋਈ ਵਪਾਰ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਫੈਕਟਰੀ ਅਗਰ ਆਉਂਦੀ ਹੈ ਪੰਜਾਬ ਦੇ ਵਿੱਚ, ਤਾਂ ਸਾਰੇ ਪੰਜਾਬੀਆਂ ਨੂੰ ਫਾਇਦਾ ਹੋਊਗਾ, ਇਕੱਲੀ ਸਰਕਾਰ, ਇਕੱਲੀ ਬਿਲਕੁਲ ਭਗਵੰਤ ਮਾਨ ਨੂੰ ਜਾਂ ਇਕੱਲੀ ਆਮ ਆਦਮੀ ਪਾਰਟੀ ਨੂੰ ਫਾਇਦਾ ਨਹੀਂ ਹੋਊਗਾ, ਪਹਿਲੀ ਚੀਜ਼। ਦੂਸਰੀ ਚੀਜ਼, ਅਗਰ ਉਹ ਐਫਰਟ ਕਰ ਰਿਹਾ, ਅਗਰ ਕੋਈ ਬੰਦਾ ਐਫਰਟ ਕਰ ਰਿਹਾ, ਸਫਲਤਾ ਮਿਲ ਰਹੀ ਹੈ ਨਹੀਂ ਮਿਲ ਰਹੀ, ਫੈਕਟਰੀ ਆਈ ਨਹੀਂ ਆਈ, ਉਹ ਬਾਅਦ ਦੀ ਗੱਲ ਹੈ, ਲੇਕਿਨ ਬੰਦਾ ਐਫਰਟ ਕਰ ਰਿਹਾ, ਅਗਰ ਉਹ ਬੰਦਾ ਐਫਰਟ ਕਰ ਰਿਹਾ ਤਾਂ ਉਹਦੀ ਸਪੋਰਟ ਕਰਨੀ ਚਾਹੀਦੀ। ਬਿਲਕੁਲ, ਅੱਛਾ, ਫਿਰ ਇਹਦਾ ਮਤਲਬ ਜਿਹੜਾ ਬਾਹਰ ਅੰਦਰ ਦੇ ਟੂਰ ਲਾ ਰਿਹਾ ਹੈ, ਮਤਲਬ ਕੱਲੇ ਖਾਲੀ ਟੂਰ ਹੀ ਨਹੀਂ ਲਾ ਰਿਹਾ, ਕੁਛ ਨਾ ਕੁਛ ਕੰਮ ਤਾਂ ਕਰ ਰਿਹਾ ਹੈ। ਬਿਲਕੁਲ, ਦੇਖੋ ਜਾਣ ਦਾ ਫਾਇਦਾ ਤਾਂ ਹੈ ਹੀ ਹੈ, ਵੀ ਕੋਸ਼ਿਸ਼ ਤਾਂ ਹੈ ਵੀ ਪੰਜਾਬ ਦਾ ਕਰਜ਼ਾ ਲਵੇ। ਬਿਲਕੁਲ, ਦੇਖੋ ਜੀ ਕੋਸ਼ਿਸ਼ ਹੈ, ਕੋਸ਼ਿਸ਼ ਵਧੀਆ ਹੈ, ਕੱਲੇ ਕਰਜ਼ੇ ਦੀ ਗੱਲ ਨਹੀਂ ਜੀ, ਇੰਪਲੋਇਮੈਂਟ ਮਿਲੂਗੀ ਇਹਦੇ ਨਾਲ, ਇੰਪਲੋਇਮੈਂਟ ਜਨਰੇਟ ਹੋਊਗੀ, ਜੇ ਇੱਥੇ ਫੈਕਟਰੀ ਲੱਗੂਗੀ ਤਾਂ ਲੋਕਾਂ ਨੂੰ ਕੰਮ ਵੀ ਮਿਲੂਗਾ। ਹੁਣ ਜਰਮਨੀ ਤੋਂ ਆ ਕੇ ਜੇ ਕੋਈ ਫੈਕਟਰੀ ਲਾਊਗਾ ਤਾਂ ਆਪ ਜਰਮਨੀ ਵਾਲੇ ਬੰਦੇ ਨਾਲ ਤਾਂ ਨਹੀਂ ਲੈ ਕੇ ਆਊਗਾ ਨਹੀਂ ਉਹ ਸਾਰੇ। ਬਣਾਉਣਾ ਵੀ ਮਾਨ ਸਾਹਿਬ ਤੁਹਾਨੂੰ ਪਤਾ ਵੀ ਇਹ ਪੰਜਾਬੀਆਂ ਦਾ ਕੰਮ ਸਿੱਧਾ ਹੀ ਹੁੰਦਾ, ਵੀ ਜਾ ਕੇ ਆਪਾਂ ਪਹਿਲਾਂ ਗੱਲ ਕਰ ਲਈਏ, ਜੇ ਤਾਂ ਉਹ ਮੰਨਦੇ ਆ ਫਿਰ ਤਾਂ ਆਪਾਂ ਆਪਦੇ ਬੰਦੇ ਨੂੰ ਦੱਸ ਦਈਏ ਵੀ ਕੰਮ ਹੋ ਜਾਊਗਾ, ਤੇ ਨਹੀਂ ਫਿਰ ਜਿਹੜਾ ਨਾ ਹੋਊਗਾ ਮਤਲਬ ਨਾ ਤਾਂ ਹੈਗੀ ਹੋਈ ਹੈ ਨਾ ਕਿ ਨਹੀਂ। ਹਾਂ, ਤਾਂ ਕੋਈ ਗੱਲ ਨਹੀਂ, ਆਣਗੇ ਨਹੀਂ ਆਣਗੇ, ਐਫਰਟ ਤਾਂ ਲਾਓ। ਸੋ ਐਫਰਟ ਅਗਰ ਇਮਾਨਦਾਰੀ ਨਾਲ ਐਫਰਟ ਲੱਗ ਰਹੀ ਹੈ ਤਾਂ ਬਹੁਤ ਵਧੀਆ ਗੱਲ, ਵੀ ਜਿਹੜਾ ਕੰਮ ਸਰਕਾਰਾਂ ਨੇ ਕਰਨਾ ਉਹ ਬਾਅਦ ਚ ਹੁੰਦਾ ਰਹੂਗਾ, ਪਹਿਲਾਂ ਆਪਦਾ ਕੰਮ ਕਰੋ। ਬਿਲਕੁਲ, ਐਂ ਹੀ ਹੈ, ਬਿਲਕੁਲ, ਠੀਕ ਹੈ। ਅੱਛਾ ਭਾਜੀ, ਆ ਐਕਸਾਈਜ਼ ਵਾਲਾ ਜਿਹੜਾ ਤੁਸੀਂ ਦੱਸਿਆ ਨਾ ਦਾਰੂ ਵਾਲਾ, ਹਨਾ, ਤੇ ਇਹ ਚੱਕਰ ਚ ਵੀ ਮੈਨੂੰ 2-3 ਫੋਨ ਆਏ, ਉਹ ਕਹਿੰਦੇ ਵੀ ਜਿਹੜਾ ਬਠਿੰਡਾ ਜਾਂ ਹੋਰ ਆਸੇ ਪਾਸੇ ਦੇ ਜਿਹੜੇ ਸ਼ਹਿਰ ਦੱਸੇ ਉਹਨਾਂ ਦੇ ਨਾਂ, ਕਹਿੰਦੇ ਵੀ ਬਠਿੰਡੇ ਚ ਦਾਰੂ ਮਹਿੰਗੀ ਹੈ ਤੇ ਆਸੇ ਪਾਸੇ ਦੇ ਸ਼ਹਿਰਾਂ ਚ ਜਿਹੜੀ ਹੈ ਉਹ ਦਾਰੂ ਸਸਤੀ ਹੈ, ਇਹ ਕੀ ਚੱਕਰ ਹੈ, ਐਂ ਵੀ ਅੱਡ ਅੱਡ ਰੇਟ ਤੇ ਕਿਉਂ ਰੱਖੇ ਨੇ ਜੀ, ਤੁਹਾਨੂੰ ਪਤਾ ਇਹਦੇ ਬਾਰੇ ਕੁਛ? ਦੇਖੋ ਜੀ, ਜੋ ਗੱਲ ਤੁਸੀਂ ਕਹਿ ਰਹੇ ਹੋ ਲੱਗਿਆ ਤਾਂ ਮੈਨੂੰ ਵੀ ਸੀ, ਕਿਸੇ ਨੇ ਵੀ ਮਾੜੀ ਜਿਹੀ ਗੱਲ ਕੀਤੀ ਸੀ, ਅੱਛਾ, ਪਰ ਹੁਣ ਤੁਸੀਂ ਕਹਿ ਰਹੇ ਹੋ ਤਾਂ ਹੋ ਸਕਦਾ, ਕਿਉਂਕਿ ਮੈਨੂੰ ਆਪਾਂ ਨੂੰ ਇਸ ਚੀਜ਼ ਤੇ ਰਿਸਰਚ ਕਰਨੀ ਪਊਗੀ। ਫਿਰ ਬਠਿੰਡੇ ਨੂੰ ਕਿਉਂ ਵਿੱਚਦਾ ਨਾ, ਉਹਨੂੰ ਕੋਈ ਕੈਬਨਿਟ ਮਿਨਿਸਟਰ ਤੇ ਦਾਰੂ ਦਾ ਰੇਟ ਵੱਧ? ਦੇਖੋ, ਆਹੀ ਦੇਖਣਾ ਪਊਗਾ ਕਿ ਦਾਰੂ ਦਾ ਰੇਟ ਵੱਧ ਕਿਉਂ ਹੈ, ਅਗਰ ਬਠਿੰਡੇ ਦਾ ਰੇਟ ਵੱਧ ਔਰ ਬਾਕੀ ਨੇੜੇ ਤੇਰੇ ਸਸਤਾ ਹੈ ਤਾਂ ਕਿਉਂ, ਕਿਉਂਕਿ ਪੂਰੇ ਪੰਜਾਬ ਦੀ ਨੀਤੀ ਇੱਕ ਹੋ ਰਹੀ ਹੋਣੀ ਚਾਹੀਦੀ ਹੈ, ਰੇਟ ਤਾਂ ਹਾਂ, ਪੰਜਾਬ 'ਚ ਇੱਕ ਹੋਣੇ ਚਾਹੀਦੇ। ਬਠਿੰਡਾ ਵੀ ਪੰਜਾਬ 'ਚ ਹੀ ਹੈ, ਬਾਰਡਰ ਤੇ ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ, ਆਪਾਂ ਐਂ ਕਰਦੇ ਹਾਂ, ਇਹਦੇ
ਕਿਉਂ ਹੈ, ਕਿਵੇਂ ਹੈ? ਮੈਂ ਵੀ ਇਹੀ ਜਵਾਬ ਦਿੱਤਾ ਸੀ, ਮੈਂ ਕਿਹਾ ਯਾਰ ਮੈਂ ਠੇਕੇ ਠੁੱਕੇ ਤੇ ਘੱਟ ਹੀ ਜਾਂਦਾ ਹੈਗਾ, ਜਦੋਂ ਕਿਤੇ ਵਾਰ ਤਿਉਹਾਰ ਹੁੰਦਾ ਉਦੋਂ ਕਿਤੇ ਕਿਸੇ ਨਾਲ ਜਾਵੜੇ ਜਾਵੜੇ ਰੇਟਾਂ ਦਾ ਘੱਟ ਮੈਂ ਧਿਆਨ ਰੱਖਦਾ, ਤਾਂ ਕਰਕੇ ਮੈਨੂੰ ਤਾਂ ਪਤਾ ਨਹੀਂ ਹੋ ਸਕਦਾ ਭਾਜੀ ਨੂੰ, ਕਿਉਂਕਿ ਭਾਜੀ ਦੀ ਲੈਣ ਲਿੰਕ ਹੈਗੇ ਉਹ ਜਿਹੇ ਸ਼ਾਇਦ ਦੱਸਦੇ, ਮੈਂ ਕਿਹਾ ਦੇਖੋ ਰੇਟ ਦਾ ਬਠਿੰਡੇ ਜ਼ਿਆਦਾ ਹੈ ਜਾਂ ਨਹੀਂ ਹੈ, ਅਗਰ ਜ਼ਿਆਦਾ ਹੈ ਤਾਂ ਕਿਉਂ ਨੇ, ਇਕੱਲੇ ਬਠਿੰਡੇ ਦੇ ਹੀ ਨੇ ਜਾਂ ਪੂਰੇ ਪੰਜਾਬ 'ਚ ਹੋਰ ਕਿਤੇ ਨਹੀਂ, ਜਾਂ ਕੁਛ ਸ਼ਹਿਰ ਹੈਗੇ ਨੇ ਜਾਂ ਕੋਈ ਕੋਈ ਵੱਡੀਆਂ ਸਿਟੀਜ਼ ਹੈ ਉੱਥੇ ਮਹਿੰਗੇ ਨੇ, ਕੀ ਚੱਕਰ ਹੈ, ਕਿਉਂ ਹੈ? ਇਹਦੇ ਬਾਰੇ ਰਿਸਰਚ ਕਰਦੇ ਹਾਂ, ਪਹਿਲਾਂ ਆਪਾਂ ਜਾਣਕਾਰੀ ਇਕੱਠੀ ਕਰ ਲਈਏ, ਫਿਰ ਇਹਦੇ ਬਾਰੇ ਗੱਲ ਕਰਾਂ। ਜਿਨ੍ਹਾਂ ਨੇ ਇਹ ਸਵਾਲ ਪੁੱਛਿਆ, ਥੈਂਕ ਯੂ ਸਾਨੂੰ ਸਾਡੇ ਸਾਡੇ ਧਿਆਨ 'ਚ ਲਿਆਉਣ ਵਾਸਤੇ। ਅਸੀਂ ਇਹ 'ਤੇ ਜਾਣਕਾਰੀ ਪਹਿਲਾਂ ਇਕੱਠੀ ਕਰ ਲਈਏ, ਫਿਰ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਐਕਚੁਅਲ ਦੇ ਵਿੱਚ ਕੀ ਰੋਲ ਹੈ। ਚਲੋ ਭਾਜੀ, ਅੱਜ ਦੀ ਵਿਚਾਰ ਚਰਚਾ ਨੂੰ ਆਪਾਂ ਇੱਥੇ ਬੰਦ ਕਰਦੇ ਹਾਂ, ਤੇ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ, ਜੇ ਕਿਤੇ ਠੇਕੇ ਦੇ ਕਿਸੇ ਦੇ ਮੂੰਹ ਦੀ ਲੰਘੋ ਜਾਂ ਕਿਤੇ ਉੱਥੇ ਜਾਣ ਦਾ ਸਬੱਬ ਬਣੇ, ਤਾਂ ਉੱਥੇ ਜਿਹੜੀ ਰੇਟ ਲਿਸਟ ਆ ਉਹਦੀ ਫੋਟੋ ਖਿੱਚ ਕੇ ਸਾਨੂੰ ਜ਼ਰੂਰ ਭੇਜ ਦਿਓ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਹੀ ਜਿਹੜਾ ਤੁਸੀਂ ਸਾਡਾ ਚੈਨਲ ਵੇਖਦੇ ਹੋ, ਤੇ ਅਲੱਗ ਅਲੱਗ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਕੀ ਰੇਟ ਹੈ ਉਹ ਸਾਨੂੰ ਥੋੜ੍ਹਾ ਜਿਹਾ ਸਰਵੇ ਕਰਨਾ ਸੌਖਾ ਹੋਜੂਗਾ, ਤੇ ਕੱਲ੍ਹ ਫਿਰ ਮਿਲਾਂਗੇ ਇੱਕ ਨਵੇਂ ਮੁੱਦੇ ਦੇ ਨਾਲ, ਉਦੋਂ ਤੱਕ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।